Bella, bella. Infatti figa, non l'avevo vista, mi aveva fatto notare il mio amico, mi ha detto che è venuto su con la Royal. Io dove? Sì, Gran moto. देखो पासो जाओ सारा दिसदा नहीं पर कोई नहीं ते देखते ऊपर जाके ज़रा देखते हैं। क्या नज़ारा। पैर खुब गए सारे। बर्फ थोड़ी हजे सख्त नहीं हैगी। बहुत ज़्यादा बर्फ है, इन्नी बर्फ मई के महीने गर्मियां च आए सी ते गर्मियां विच आ सारा प्लेन सीगा ते असीं ਉਹ ਉੱਪਰ ਗਏ ਸੀ ਸਿਖਰ ਤੇ ਅਸੀਂ ਸੂਰਜ ਚੜ੍ਹਦੇ ਦਾ ਜੋ ਵੀਡੀਓ ਬਣਾਉਣੀ ਸੀਗੀ ਤੇ ਇਸ ਕਰਕੇ ਅਸੀਂ ਆਪਾਂ ਉੱਪਰ ਗਏ ਸੀ ਕਿਉਂਕਿ ਜਦੋਂ ਫਿਰ ਸੂਰਜ ਚੜ੍ਹਦਾ ਸਭ ਤੋਂ ਪਹਿਲਾਂ ਇੱਥੇ ਲਾਈਟ ਪੈਂਦੀ ਬਹੁਤ ਜ਼ਿਆਦਾ ਵਧੀਆ ਹੁੰਦੀ ਉਹ। ਮੇਰੀ ਪੁਰਾਣੀ ਵੀਡੀਓ ਦੇ ਵਿੱਚ ਮੈਂ ਉਹ ਵੀਡੀਓ ਸ਼ੇਅਰ ਕੀਤੀ ਹੈਗੀ ਆ। ਅੱਜ ਬੁਲਟ ਲੈ ਕੇ ਆਈ ਆ, ਇਹਦਾ ਵੀ ਵੱਖਰਾ ਹੀ ਨਜ਼ਾਰਾ ਹੈਗਾ। ਖੜਾ ਹੈ ਬੁਲਟ ਸਾਡਾ। बर्फ देखो कितनी है सारी बर्फ। हवा चल पई है, शुरू हो गई है ते देखो BM 1200 सीसी। ਇੱਥੇ ਜ਼ਿਆਦਾਤਰ ਜਿਹੜੇ ਰਾਈਡਰ ਆ ਜਿਹੜੇ ਲੌਂਗ ਰਾਈਡ ਕਰਦੇ ਆ ਉਹ ਇਹੀ ਬਾਈਕ ਜ਼ਿਆਦਾ ਰੱਖ ਲੈਂਦੇ ਆ ਤੇ ਇਹਦਾ ਵੀ ਵੱਖਰਾ ਹੀ ਨਜ਼ਾਰਾ ਤੇ ਜਦੋਂ ਪਿਛਲੀ ਵਾਰ ਗਰਮੀਆਂ 'ਚ ਆਏ ਸੀ ਤੇ ਇਹਦੇ ਕੋਲ ਖੜੇ ਸੀ ਅਸੀਂ। ਦੇਖੋ ਕਿੰਨੀ ਬਰਫ਼ ਪੈ ਗਈ ਹੈ ਤੇ ਇਹ 2 ਮੀਟਰ ਤੋਂ ਉੱਪਰ ਹੈਗਾ ਆ। 2 ਮੀਟਰ ਤੋਂ 2.5 ਮੀਟਰ ਉੱਚਾ ਸੀਗਾ ਇਹ। ਦੇਖੋ ਕਿੰਨੀ ਬਰਫ਼ ਪਈ ਆ। ਠੰਡ ਹੋਣ ਲੱਗ ਪਈ ਹੈ, ਸਾਨੂੰ ਸ਼ਾਇਦ ਵਾਪਸ ਜਾਣਾ ਚਾਹੀਦਾ। ਟੈਂਪਰੇਚਰ ਇਸ ਵੇਲੇ ਇੱਥੇ ਦਾ 4 ਡਿਗਰੀ ਹੈਗਾ। ਠੰਡ ਹਵਾ ਕਰਕੇ ਥੋੜ੍ਹੀ ਹੁਣ ਮਹਿਸੂਸ ਜ਼ਿਆਦਾ ਹੁੰਦੀ ਹੈ, ਪਹਿਲਾਂ ਹਵਾ ਨਹੀਂ ਸੀਗੀ ਇਸ ਕਰਕੇ ਇੰਨਾ ਮਹਿਸੂਸ ਨਹੀਂ ਹੋਇਆ।
ਆਟੋ ਤੇ ਜਾਂਦੇ ਆ। ਕਿੱਥੇ ਆ ਉਹ ਦਿਖਿਆ ਸੀਗਾ। लो जी खाना आ गया। चक भाई कितनी तपस्या करके खाना मिले। केचप बर्गर भुख बहुत लगी है। फोन रख दे रोटी खाई दी पहला रख फोन। रख दे फोन रख दे फोन। रुक पता तीन खाओ जी। गम गा ਪਹਿਲਾਂ ਅਸੀਂ ਕਿੱਥੇ ਰੁਕੇ ਪਤਾ ਨਹੀਂ ਕੀ ਮੈਨੂ ਦੱਸ ਰਹੀ ਸੀ। इटालियन रेस्टोरेंट रुके अलग ਸੁਣਿਆ ਵੀ ਨਹੀਂ ਪਹਿਲਾਂ। ਉਹਨਾਂ ਦਾ ਮੇਨੂ ਸਪੈਸ਼ਲ ਹੀ ਸੀ ਤਕਰੀਬਨ ਸਾਰਾ। ਉਹੀ ਦਾ ਦਾਲ ਫੁਲਕੇ ਖਾਣ ਵਾਲੇ ਬੰਦੇ ਆ। ਉਹ ਕੀ ਕਹਿੰਦੀ ਸੀ ਸੂਰ ਦੀਆਂ ਗੱਲਾਂ ਖਰਗੋਸ਼ ਖਰਗੋਸ਼ ਦੇ ਕੰਨ। ਕੈਨੇਡਾ 'ਚ ਨਹੀਂ ਇੱਦਾਂ ਦੇ ਮੈਕਡੋਨਲਡ ਬਰਗਰ ਮਿਲਦੇ। ਹੈ ਉਹ ਤਾਂ ਸਾਲੇ ਮੌਸਮ ਗੰਦ ਜਿਹਾ ਬਣਾ ਕੇ ਦਿੰਦੇ ਆ। ਕੈਨੇਡਾ 'ਚ ਛੋਟੇ ਛੋਟੇ ਜਿਹੇ। Thank you.